ने सारे पुठे एदे तीर भी बन दे तुके एदे कम ने सारे पुठे एदे तीर भी बन दे तुके जा जा बाहर सलाह बंडदा एनू घर विच ना कोई पुछे सब पे आए उलझे ताने ओ की बनू पुनिया दा बनाया सारे रलके लौन स्कीमा इना प्यो चक्करां विच पाया जिवे खेड़िए ना दे पाने ओ की बनू पुनिया दा जी लाख रुपए च महंगी नहीं है हाय रब्बा की हो रहा है इस घर दे विच साले सारे बोलियां लाउंदे फिरते पर हुण कुछ तां करना पैणा ना उधर डायरेक्टर फोन करी जांदा कि जे बच्चा शूट ते ना आया तां मैं थोड़े घरे पहुंचू मैनूं तां समझ नहीं आउंदा यार ए मेरा घर आ के वीडियो गेम एक लेवल पार करी दा दूजा सामने आ जांदा राजवीर आपा जीजा जी नूं सुआ ना दईए दिने सौंजणगे इहदे च कीड़ी वड्डी गल आ ਕਿਸੇ ਵੀ ਬੰਦੇ ਕੋਲ ਜਾ ਕੇ ਥੱਕੀਆਂ ਥੱਕੀਆਂ ਗੱਲਾਂ ਕਰੋ ਤੇ ਮੋਟੀਆਂ ਮੋਟੀਆਂ ਆਵਾਜ਼ਾਂ ਲਓ ਬੰਦੇ ਨੂੰ ਮੱਲੋ ਮੱਲੀ ਨੀਂਦ ਆਈ ਜਾਂਦੀ ਆ ਜੀਜਾ ਜੀ ਡੈਡੀ ਮੈਂ ਕੋਈ ਲੁੱਚੀ ਗੱਲ ਕੀਤੀ ਆ ਜਿਹੜਾ ਤਿੰਨੇ ਜਾਣੇ ਹੋ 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 ਕਰਦੇ ਹੋ ਡੈਡੀ ਜੀ ਐਵੇਂ ਕੱਚੀ ਨੀਂਦ ਹੀ ਉੱਡ ਜੂਗਾ ਤੇ ਤੰਗ ਕਰੂਗਾ ਜਮਾਂ ਪਿਓ ਤੇ ਗਿਆ ਉਹ ਪੱਕੀ ਨੀਂਦੇ ਉੱਠ ਕੇ ਵੀ ਰੀ ਰੀ ਕਰਨ ਨੂੰ ਨਹੀਂ ਖੜਦਾ ਹੁੰਦਾ ਸੀ ਇਹੋ ਜਿਹਾ ਬੇਸਬਰਾ ਸੀ ਦੁੱਧ ਪੀ ਕੇ ਵੀ ਚੁੱਪ ਨਹੀਂ ਕਰਦਾ ਹੁੰਦਾ ਸੀ ਪਰ ਦੁੱਧ ਕੌਣ ਪਿਆਉਂਦਾ ਸੀ ਨਾਲੇ ਕਹਿੰਦੇ ਮੰਮੀ ਜੀ ਤਾਂ ਜਦੇ ਚਲੇ ਗਏ ਸੀ ਓਏ ਮੰਮੀ ਮਰੀ ਸੀ ਘਰ 'ਚ ਬੱਕਰੀ ਤਾਂ ਜਿਉਂਦੀ ਸੀ ਬੱਚਾ ਫੇਰ ਬਦਲ ਗਿਆ ਆਇਓ ਰੱਬ ਦਾ ਵਾਸਤਾ ਇੱਕ ਵਾਰੀ ਆ ਕੇ ਬੱਚੇ ਦਾ ਮੂੰਹ ਦੇਖ ਲਓ ਚੱਲ ਦਿਖਾ ਜੋ ਆਜੋ ਵੀਰ ਜੀ ਸਿਆਣੇ ਕਹਿੰਦੇ ਨੇ ਕਿ ਸੁੱਤੇ ਹੋਏ ਬੱਚੇ ਦਾ ਮੂੰਹ ਨਹੀਂ ਦੇਖੀਦਾ ਹੁਣ ਇਹ ਸਟੇਟਮੈਂਟ ਕਿਹੜੇ ਸਿਆਣੇ ਨੇ ਦਿੱਤੀ ਆ ਰਾਜਵੀਰ ਦੇ ਮਾਮਾ ਜੀ ਨੇ ਕਿਹਾ ਧੰਨ ਜਿਗਰਾ ਤੇਰਾ ਜਿਹੜਾ ਇਹੋ ਜਿਹੇ ਬੰਦੇ ਨੂੰ ਵੀ ਸਿਆਣਾ ਦੱਸੀ ਜਾਂਦੀ ਆ ਓਏ ਮੁਹਾਵਰਾ ਇਹ ਹੁੰਦਾ ਕਿ ਸੁੱਤੇ ਪਏ ਜਵਾਕ ਦਾ ਮੂੰਹ ਨਹੀਂ ਚੁੰਮੀਦਾ ਚਲ ਦਿਖਾ ਰੁਕੋ ਹਰਮਨ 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 ਹੁਣ ਇਹਨੂੰ ਕੀ ਹੋ ਗਿਆ ਇਹਨੂੰ ਚੱਕਰ ਦਾ ਜ਼ੋਰ ਪੈ ਗਿਆ ਪੋਟੀ ਦਾ ਜ਼ੋਰ ਤਾਂ ਬਥੇਰੀਆਂ ਨਹੀਂ ਸੁਣਿਆ ਇਹ ਚੱਕਰ ਦਾ ਜ਼ੋਰ ਕੀ ਹੁੰਦਾ ਮਤਲਬ ਇਹਨੂੰ ਜ਼ੋਰ ਦਾ ਚੱਕਰ ਆ ਗਿਆ ਓ ਮਾਈ ਗਾਡ ਸਰਦਾਰ ਜੀ ਪਹਿਲਾਂ ਆ ਕੇ ਬੱਚਾ ਦੇਖ ਲਓ ਓ ਮੈਂ ਬੱਚਾ ਦੇਖਾਂ ਕਿ ਪਹਿਲਾਂ ਜੱਚਾ ਦੇਖਾਂ ਬੱਚਾ ਤੂੰ ਮੈਥੋਂ ਕਿਤੇ ਚਪੇੜਾ ਨਾ ਖਾ ਲਈ ਜਾ ਕੇ ਪਾਣੀ ਲੈ ਕੇ ਬੱਚੇ ਬੇਟੇ ਕੀ ਹੋ ਗਿਆ ਇਹ ਕਿੱਦਾਂ ਦਾ ਚੱਕਰ ਆ ਇਹ ਤਾਂ ਦਾਈ ਹੀ ਦੱਸ ਸਕਦੀ ਹੈ ਪਰ ਪੰਡਿਤ ਜੀ ਤਾਂ ਕਹਿੰਦੇ ਸੀ ਇਹਦੀ ਕੁੰਡਲੀ ਦੇ ਵਿੱਚ ਇੱਕ ਵੀ ਬੱਚਾ ਨਹੀਂ ਇੱਥੇ ਸਾਲਾ ਚੱਕਰ ਦੂਜਾ ਵੀ ਆ ਗਿਆ ਹੈਲੋ ਪਾਣੀ ਸਾਲਿਆ ਦੋ ਗਲਾਸ ਚੱਕ ਲਿਆ ਮੈਂ ਨਹਾਉਣਾ ਅੱਖਾਂ 'ਚ ਛਿੱਟੇ ਮਾਰਨੇ ਸੀ ਆ ਦੂਜੇ ਗਲਾਸ 'ਚੋਂ ਆਪਣੀਆਂ ਅੱਖਾਂ 'ਤੇ ਵੀ ਛਿੱਟੇ ਮਾਰ ਲਓ ਤਾਂ ਕਿ ਤੁਹਾਡੀਆਂ ਅੱਖਾਂ ਖੁੱਲ ਜਾਣ ਕਿਉਂ ਕੀ ਹੋਇਆ ਮੇਰੀਆਂ ਅੱਖਾਂ ਨੂੰ ਆ ਸਾਰੇ ਟੱਬਰ ਨੇ ਰਲ ਕੇ ਤੁਹਾਡੀਆਂ ਅੱਖਾਂ 'ਚ ਘੱਟਾ ਪਾਇਆ ਹੋਇਆ ਇਹ ਅੱਜ ਘੱਟਾ ਮੈਂ ਦੂਰ ਕਰਨਾ ਆ ਜਾਓ ਬੱਚਾ ਦੇਖੋ ਚੱਲ ਤੂੰ ਪਹਿਲਾਂ ਮੈਨੂੰ ਬੱਚਾ ਹੀ ਦਿਖਾ ਆ ਜਾਓ ਬਾਕੀ ਗੱਲਾਂ ਬਾਅਦ ਪਹਿਲਾਂ ਬੱਚਾ ਹੀ ਦਿਖਾ ਆ ਪਿਆ ਬੱਚਾ ਆ ਦੇਖ ਲਓ ਆਪਣੀਆਂ ਅੱਖਾਂ ਦੇ ਨਾਲ ਤੁਹਾਨੂੰ ਤਾਂ ਆਇਆ
भी बिट्टू बेवकूफी है, ये तो बुद्धू अंत कख नहीं पता है। मैनू की देखी जाने बच्चे के नहीं देखो, आ देखो आ कि बीनू है तो बीनू तो सच्ची बिन है जी। तेन पता है तेरे सरदार ने उस दिन मेरी किन्नी बेइज्जती की थी? पता जी, चंगी तरह पता, मेरे तो सामने करी है जी। ओए, ए सब कुछ जानते हुए तो मेरे घर आ गया? मेरी गल तो सुनो। तेरी गल सुनाउन तो पहला मेरी गल सुनना। जे ता पुत तू आया जान बुझ के ता अज सुक्का नहीं जांदा, ते जे तू बाई मिस्टेक आया सुक्का फिर भी नहीं जांदा। मेरी गल तो सुनो, तुसी चाहे मैनू सुक्का तोरियो चाहे तोरियो गिल्ला, पर एक गल दिमाग च बाड़ लो, मैं थोड़ा फायदा करन आया। ना फायदे नू सालिया, तू गरीब कुड़ियां दे ब्याह करवाउण आया? गरीब कुड़ियां दे नी, बदमाश कुड़ियां दे। तेरी मां मेरी कुड़ी नू बदमाश रखे तू? मेरा मतलब बदमाशा दी कुड़ी दा ब्याह करवाउण वास्ते आया। अच्छा सुनो मेरी गल। हाँ। तुसी चाहुंदे सी ना बई थोड़ी कुड़ी दा ब्याह बलवंत सिंह पूनिया दे घरे होवे? हाँ चाहुंदा सी। ए सिर्फ मैं करवा सकदा। क्यों? पूनिया दी पहली नू पूरी हो गई है? ओ तां हले अद्धी भी नहीं होई। ओ तां फिर ब्याह किवें होजू यार? बलवंत सिंह पूनिया दे साले नू तां तुसी जानदे हो। ओ कुकू, जिन्हें यार थोड़ी छित्र परेड करी सी। पता नहीं, मैं उदो ढिला मठा सी, मेरी इम्यूनिटी वीक हो गई सी। गल कर तू अगे। अगों ओदा इक साला है। हाँ। पोला, पोला भी कहदा मेरा लोला ही है। अच्छा, ता मेरी कुड़ी हुण लोले जोगी रह गई है? मेरा मतलब जमे सीधा साधा बंदा है। पुत बंदा साधा होना चाहिए, सीधा करन लग्या ता असी एक मिनट लाउणे आ। नाले मैं ओदे नाल आपदी कुड़ी दा रिश्ता क्यों करा जेड़ा साला वेले जीजे ते डिपेंड है। मैनू तुसी बदमाश घट लगदे हो, बदमाग वध लगदे हो। तू मैनू मेरी गल तां सुन लो, बिंदकवा चक के भाई नू चलदी नहीं करदी नहीं। सुनो पहले मेरी गल। सुना। जेड़ा कुकू है, हाँ, उहदी आपदी औलाद तां कोई है नहीं। हाँ। उहने भोले नू आपदे बच्चिआं वांगू पालिआ होइआ। हाँ। जिस हिसाब नाल कुकू मोटा है, हाँ, उहदा कदे वी पड़ाका पै सकदा, ते उहदे पड़ाके तों बाद उहदी सारी जायदाद दा मालक कौण बणूगा? भोला भाई साहब, कुकू सारी जिंदगी दा भावें नहीं खड़ सकिआ, पर मरन तों बाद भोले नूं सदा लई खड़ा कर जू। शुभ काम च देरी कादी, कादा रखना ओला। चल व्याह दी गल करिए, बिट्टू बन जा विचोला। चल आ जा भी। आजू, आजू, आजू। कर दे गल। कोई शर्म है? इन्ने रंग तो गिरकट नहीं बदलती कि तू बदल गया। सरकार कदी बदली है? तू तो दाली बदल गया। नाले समझा दे जिन्हों नाल लेके आया कि बलवंत सिंह पूनिया कुत्ते बिल्ले तो डरने वाला नहीं। जागर बिल्ला। मैं इहदे नाल गल कर रहा घर दे भेती नाल। शर्म कर ला, सारी उम्र डैडी तो ही खादा तू। कल्ला खादा नहीं पीता भी आ। मैनू तो पहला ही पता सी कि जीजा जी ते जीजा जी घर विच सप पाल रहे ने। सरदार जी तुसी आप ही दसो, कदे मिट्टी खाने सप भी नुकसान करदे हुंदे आ? मैनू तो मिट्टी की खुशबू बार बार खिंच के लियाउंदी आ, ताही तां मैं बिल्ले बाई नूं थोड़े नाल सुलह करन वास्ते लैके आया। सरकारां तों तां चली नहीं ये चलाऊ समझौता एक्सप्रैस, वड्डा टल बिहारी वाजपेई। बिट्टू जो कह रहा बिल्कुल ठीक कह रहा, कि आपां बह के गल कर सकदे आ। वैसे दिल तो मेरा तेरे नाल खड़ के गल करनू भी नहीं करता, पर बह के गल करन वाली गल कह के तू मेरे मुंह दी गल खोली। ना तेरे मुंह च कोई होर गल भी हुंदी है सवाए इस दे के बह के गल करदे आ, बह के गल करदे। चलो बह के गल कर लैने आ। ठीक है, बह के गल कर लैने आ। किवें धूड़ अड़ाई आ? मेरा मतलब किवें चरण पाया? अपनी इच्छा पूरी करन लई। इच्छा?
ਕਿਹੜੀ ਇੱਛਾ? ਮਤਲਬ ਆਪਣੇ ਧੀ ਦਾ ਸਾਗ ਤੁਹਾਡੇ ਘਰੇ ਕਰਨ ਲਈ। ਪਰ ਰਾਜਵੀਰ ਦਾ ਵਿਆਹ ਤਾਂ ਹੋ ਗਿਆ। ਜੀਜਾ ਜੀ, ਇੱਕ ਵਾਰ ਰਾਜਵੀਰ ਤੋਂ ਪੁੱਛ ਕੇ ਦੇਖ ਲਓ, ਕਈ ਵਾਰ ਬੰਦੇ ਦਾ ਮਨ ਡੋਲ ਜਾਂਦਾ। ਚਾਹੇ ਮਨ ਡੋਲੇ ਚਾਹੇ ਤਨ ਡੋਲੇ, ਸਾਡੇ ਖਾਨਦਾਨ 'ਚ ਦੂਜਾ ਵਿਆਹ ਕਰਾਉਣ ਦਾ ਰਿਵਾਜ਼ ਨਹੀਂ। ਪਹਿਲੀ ਘਰ ਵਾਲੀ ਚਾਹੇ ਉੱਪਰੀ ਕਿਉਂ ਨਾ ਗਈ ਹੋਵੇ, ਹੁਣ ਦੂਰ ਕਾਹਨੂੰ ਜਾਂਦਾ? ਜਿੰਦਾ ਮਿਸਾਲ। ਉਹ ਨਾ ਨਾ ਡੈਡੀ, ਮੇਰੀ ਇਹੋ ਜਿਹੀ ਕੋਈ ਇੱਛਾ ਨਹੀਂ ਹੈਗੀ। ਜੇ ਤੇਰੀ ਇੱਛਾ ਹੋਵੇ ਵੀ ਨਾ, ਜ਼ਾਹਰ ਨਾ ਕਰੀ, ਅੰਦਰ ਹੀ ਰੱਖੀ। ਸਰਦਾਰ ਜੀ, ਤੁਸੀਂ ਗਲਤ ਸਮਝ ਰਹੇ ਹੋ। ਤੈਨੂੰ ਗਲਤ ਸਮਝ ਨਹੀਂ ਰਿਹਾ, ਤੂੰ ਬੰਦਾ ਹੀ ਗਲਤ ਆ, ਤੂੰ ਤਾਂ ਕੁਛ ਬੋਲ ਹੀ ਨਾ। ਚਲੋ ਮੈਂ ਬੋਲ ਪੈਂਦਾ। ਸਾਡੀ ਮੁਰਾਦ ਰਾਜਵੀਰ ਤੋਂ ਨਹੀਂ, ਤੁਹਾਡੇ ਖਾਨਦਾਨ ਦੇ ਦੂਜੇ ਚਿਰਾਗ ਤੋਂ ਹੈ। ਦੂਜੇ ਚਿਰਾਗ ਤੋਂ? ਇਸ ਖਾਨਦਾਨ ਦਾ ਦੂਜਾ ਚਿਰਾਗ ਤਾਂ ਨੈਨੋ ਪੂਣੀ ਆ, ਯਾਨੀ ਕਿ ਬੀਨੂ। ਉਹ ਤਾਂ ਤੁਹਾਡੀ ਕੁੜੀ ਲਈ ਬਹੁਤ ਛੋਟਾ। ਨਾਲੇ ਪਹਿਲੇ ਜ਼ਮਾਨੇ ਗਏ ਜਦੋਂ ਬਾਲ ਵਿਆਹ ਹੁੰਦੇ ਸੀ ਤੇ ਜਵਾਕ ਨੂੰ ਗੋਦੀ ਚੱਕ ਕੇ ਫੇਰੇ ਲੈ ਲੈਂਦੇ ਹੁੰਦੇ ਸੀ। ਮੈਂ ਇਸ ਚਿਰਾਗ ਦੀ ਗੱਲ ਵੀ ਨਹੀਂ ਕਰ ਰਿਹਾ, ਤੁਹਾਡਾ ਇੱਕ ਹੋਰ ਚਿਰਾਗ ਵੀ ਹੈ। ਹੋਰ ਚਿਰਾਗ? ਇਹ ਕਿਹੜਾ ਚਿਰਾਗ ਆ ਵੀ ਜਿਹੜਾ ਮੈਂ ਜਗਾ ਕੇ ਭੁੱਲ ਗਿਆ? ਜੀਜਾ ਜੀ, ਤੁਸੀਂ ਇਹ ਠੀਕ ਨਹੀਂ ਕੀਤਾ। ਹੁਣ ਸਮਝ ਆਇਆ ਕਿ ਭੈਣ ਜੀ ਇੰਨਾ ਚੁੱਪ ਚੁੱਪ ਕਿਉਂ ਰਹਿੰਦੇ ਸੀ। ਇਹਦਾ ਮਤਲਬ ਤੁਸੀਂ ਇਸ ਚਿਰਾਗ ਤੋਂ ਬਿਨਾਂ ਬਾਹਰ ਕੋਈ ਛੋਟੀ ਮੋਟੀ ਬੱਤੀ ਹੋਰ ਵੀ ਬਾਲ ਰੱਖੀ ਆ। ਕੀ ਬਕਵਾਸ ਕਰ ਰਹੇ ਆ ਡੈਡੀ? ਜੇ ਕੋਈ ਇਹੋ ਜਿਹੀ ਗੱਲ ਹੈ ਵੀ ਨਾ, ਤੁਸੀਂ ਹਲੇ ਵੀ ਕਨਫੈਸ ਕਰ ਸਕਦੇ। ਸਾਡਾ ਹਿਰਦੇ ਬਹੁਤ ਵਿਸ਼ਾਲ ਆ, ਜ਼ਮੀਨ ਭਾਵਾਂ ਘੱਟ ਆ। ਹੁਣ ਮੈਂ ਤੁਹਾਨੂੰ ਕੀ ਕਹਾਂ, ਮੈਂ ਤਾਂ ਤੁਹਾਡੇ ਦੋਹਾਂ ਦੀ ਮਾਂ ਭੈਣ ਵੀ ਇੱਕ ਨਹੀਂ ਕਰ ਸਕਦਾ। ਤੇਰੀ ਮਾਂ ਲੱਗਦੀ ਉਹਦੀ ਭੈਣ ਲੱਗਦੀ। ਇੱਦਾਂ ਹੀ ਜਰਮਨੀ ਦੇ ਵਿੱਚ ਇੱਕ ਤੇਰੇ ਵਰਗੇ ਨਲਾਇਕ ਮੁੰਡੇ ਨੇ ਆਪਣੇ ਪਿਓ ਦੇ ਕਰੈਕਟਰ ਤੇ ਸ਼ੱਕ ਕੀਤਾ ਸੀ ਤੇ ਪਿਓ ਨੇ ਇਹੋ ਜਿਹਾ ਸ਼ੇਰ ਸੁਣਾਇਆ, ਇਹੋ ਜਿਹਾ ਸ਼ੇਰ ਸੁਣਾਇਆ ਕਿ ਮੁੰਡਾ ਪਾਣੀ ਪਾਣੀ ਕਰਕੇ ਰੱਖਤਾ। ਕੀ ਸ਼ੇਰ ਸੀ ਜੀਜਾ ਜੀ, ਜ਼ਰਾ ਮੈਂ ਵੀ ਸੁਣ ਸਕਦਾ? ਛੱਡ ਪਰੇ, ਤੇਰੇ ਸਮਝ ਨਹੀਂ ਆਉਣਾ, ਸ਼ੇਰ ਜਰਮਨ ਦੇ ਵਿੱਚ ਸੀ। ਤੁਸੀਂ ਪੰਜਾਬੀ ਚ ਅਰਥ ਦੱਸ ਦਿਓ। ਪੰਜਾਬੀ ਚ ਤਾਂ ਬੇਟੇ ਉਹਦਾ ਇੱਕੋ ਹੀ ਅਰਥ ਨਿਕਲਦਾ ਸੀ। ਤੁਹਾਡੀ ਮਾਂ ਨੂੰ ਸਾਲਿਓ ਦੇਵਤਾ ਸਮਾਨ ਬੰਦੇ ਤੇ ਸ਼ੱਕ ਕਰਦੇ ਹੋ? ਪੁਨੀਆ ਸਾਹਿਬ, ਤੁਸੀਂ ਗਲਤ ਸਮਝ ਰਹੇ ਹੋ, ਕਸੂਰ ਮੇਰਾ ਵੀ ਹੈ। ਮੈਨੂੰ ਤੁਹਾਡਾ ਚਿਰਾਗ ਕਹਿਣ ਦੀ ਬਜਾਏ ਤੁਹਾਡੇ ਕੁੜਮਾਂ ਦਾ ਚਿਰਾਗ ਕਹਿਣਾ ਚਾਹੀਦਾ ਸੀ। ਮੇਰੀ ਮੁਰਾਦ ਭੋਲਾ ਜੀ ਤੋਂ ਹੈ। ਸਰਦਾਰ ਜੀ, ਬੇਲਾ ਜੀ ਆਪਣੀ ਬੇਟੀ ਦਾ ਸਾਗ ਭੋਲਾ ਜੀ ਲਈ ਲੈ ਕੇ ਆਏ ਨੇ। ਸਿੱਧਾ ਭੋਲਾ ਨਹੀਂ ਕਹਿ ਸਕਦੇ ਸੀ? ਚਿਰਾਗ ਚਿਰਾਗ ਕਹਿ ਕੇ ਬੱਤੀ ਕੋਲ ਮੇਰੀ ਕਰ ਦੇਣੀ ਸੀ। ਇਹ ਤਾਂ ਸ਼ੁਕਰ ਕਰੋ ਇਹਨਾਂ ਨੂੰ ਜਰਮਨ ਬੋਲੀ ਸਮਝ ਨਹੀਂ ਆਉਂਦੀ ਸੀ, ਨਹੀਂ ਅੱਜ ਮੇਰੇ ਕੋਲੋਂ ਤਿੰਨ ਚਾਰ ਕਨਫੈਸ਼ਨਾਂ ਤਾਂ ਕਰਵਾ ਗਏ ਸੀ। ਤੁਸੀਂ ਤਾਂ ਆਪਸ 'ਚ ਪੱਕਿਆ ਪਕਾਈ ਜਾਂਦੇ ਹੋ, ਮੈਨੂੰ ਵੀ ਪੁੱਛ ਲਓ, ਮੈਂ ਨਹੀਂ ਕਰਨਾ ਵਿਆਹ। ਕੀ ਗੱਲ, ਕੋਈ ਟੈਕਨੀਕਲ ਇਸ਼ੂ ਆ? ਟੈਕਨੀਕਲ ਇਸ਼ੂ ਕਿਹੜਾ ਹੁੰਦਾ? ਟੈਕਨੀਕਲ ਇਸ਼ੂ ਹੁੰਦਾ ਉਹੀ ਜਿਹਦੇ ਵਿੱਚ ਵਿਆਹ ਤੋਂ ਬਾਅਦ ਕੁੜੀ ਮੁੰਡੇ ਨੂੰ ਕੂਹਣੀਆਂ ਮਾਰ ਮਾਰ ਕਹਿੰਦੀ ਆ ਟਿਕ ਟਿਕ, ਮੁੰਡਾ ਕਹਿੰਦਾ ਨਹੀਂ ਕੱਲ, ਨਹੀਂ ਕੱਲ, ਇਹਨੂੰ ਕਹਿੰਦੇ ਆ ਟੈਕਨੀਕਲ। ਸਾਲੇ ਹੋਰ ਹੀ ਪਾਸੇ ਗੱਲ ਨੂੰ ਲੈ ਫੜਦੇ, ਤੂੰ ਅਸਲੀ ਮੁੱਦਾ ਦੱਸ ਕਿਉਂ ਨਹੀਂ ਵਿਆਹ ਕਰਾਉਣਾ? ਮੈਂ ਰਾਈਟਿੰਗ 'ਚ ਆਪਣਾ ਕਰੀਅਰ ਬਣਾਉਣਾ ਚਾਹੁੰਦਾ। ਕੀ ਫਾਇਦਾ ਇਹੋ ਜਿਹੇ ਕਰੀਅਰ ਦਾ ਜਿਹਦੇ 'ਚ ਬੰਦਾ ਆਪਣਾ ਵੰਸ਼ੀ ਨਾ ਅੱਗੇ ਚਲਾ ਸਕੇ? ਕੀ ਮਤਲਬ ਜੀਜਾ ਜੀ, ਮੈਂ ਸਮਝਿਆ ਨਹੀਂ। ਉਹ ਜਿੱਦਾਂ ਦੀਆਂ ਫਿਲਮੀ ਕਹਾਣੀਆਂ ਨੇ, 80 ਸਾਲ ਤੋਂ ਪਹਿਲਾਂ ਇਹਦਾ ਕਰੀਅਰ ਨਹੀਂ ਬਣ ਸਕਦਾ। ਜੇ ਔਖੇ ਸੌਖੇ ਬਣ ਵੀ ਗਿਆ, ਤੂੰ ਮੈਨੂੰ ਆਪ ਦੱਸ ਕਿਹੜੇ 80 ਸਾਲਾਂ ਦੇ ਬੁੜੇ ਦੇ ਜਵਾਕ ਹੁੰਦੇ ਆ? ਫਿਰ ਚਲਾਈ ਚੱਲੀ ਮਿੱਟੀ ਦੇ ਖਿਡੌਣਿਆਂ ਨਾਲ ਆਪਣਾ ਵੰਸ਼ ਅੱਗੇ, ਬੋਲ ਮਿੱਟੀ ਦੇ ਬਾਵਿਆ ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ, ਤੇਰੇ ਜਵਾਬ ਤੋਂ ਮੇਰੀ ਤਸੱਲੀ ਨਹੀਂ ਹੋਈ। ਸਹੀ ਕਾਰਨ ਦੱਸ ਕੀ ਆ? ਅਸਲ 'ਚ ਮੈਂ ਰੱਜ ਕੇ ਕਿਸੇ ਨੂੰ ਪਿਆਰ ਕਰਨਾ। ਸਾਲਾ ਭੁੱਖਾ, ਹੁਣ ਦੱਸੋ ਮੈਂ ਕੀ ਕਰਾਂ, ਇਹ ਵੀ ਜਵਾਬ ਦੇ ਗਿਆ। ਵੈਸੇ ਸੱਚ ਹੀ ਕਿਹਾ ਕਿਸੇ ਸਿਆਣੇ ਬਦਮਾਸ਼ ਨੇ ਕਿ ਕੋਈ ਕਿਸੇ ਨੂੰ ਘਰ ਬੁਲਾ ਕੇ ਇੱਕੋ ਹੀ ਮੁੱਦੇ ਤੇ 2 ਵਾਰ ਬੇਇੱਜ਼ਤੀ ਕਰ ਦੇਣਾ ਤਾਂ ਬਾਈ ਮਿਸਟੇਕ ਇੱਕ ਫੈਰ ਤਾਂ ਬਣਦਾ ਹੀ ਹੈ। ਮਾਫ ਕਰਨਾ, ਤੂੰ ਆਪਣੀ ਮਰਜ਼ੀ ਨਾਲ ਆਇਆ, ਅਸੀਂ ਨਹੀਂ ਤੈਨੂੰ ਬੁਲਾਇਆ। ਸੋ ਬਾਈ ਮਿਸਟੇਕ ਫਾਇਰ, ਇੱਕ ਵੀ ਨਹੀਂ ਬਣਦਾ, ਦਫਾ ਹੋ ਜਾ। ਦੇਖ ਲੂਗਾ। ਹੁਣ ਮੈਂ ਕੀ ਕਰਾਂ, ਨਾ ਮੈਂ ਕਰਦਾ ਰਿਹਾ ਨਾ ਕੱਟਦਾ। ਸਰਦਾਰ ਜੀ, ਮੇਰੇ ਲਈ ਕੀ ਹੁਕਮ ਹੈ? ਚੁੱਪ ਆ ਜਾ ਤੂੰ, ਚੱਲ ਮਰਜ਼ੀ ਆ ਤੇਰੀ। ਦੁਬਾਰਾ ਚਵਲ ਵੱਜ ਗਈ ਜੀ, ਮਾਫ ਕਰ ਦਿਓ। ਉਹ ਯਾਰ, ਮੈਂ ਤੈਨੂੰ ਕਿਹਾ ਤਾਂ ਹੈਗਾ ਵੀ ਜਦੋਂ ਘਰੇ ਮਾਹੌਲ ਠੀਕ ਹੋ ਗਿਆ ਉਸ ਤੋਂ ਬਾਅਦ ਬੱਚਾ ਤੇਰਾ। ਇੱਧਰ ਪ੍ਰੋਡਿਊਸਰ ਨੇ ਮੇਰਾ ਮਾਹੌਲ ਖਰਾਬ ਕੀਤਾ ਪਿਆ, ਮੈਨੂੰ ਕੁਝ ਨਹੀਂ ਪਤਾ। ਕੱਲ੍ਹ ਮੇਰਾ ਸੀਨ ਹੈ, ਮੈਨੂੰ ਰੱਜੋ ਅਤੇ ਬੱਚਾ ਦੋਵੇਂ ਇੱਥੇ ਚਾਹੀਦੇ ਨੇ। ਉਹ ਯਾਰ, ਤੈਨੂੰ ਆਪਣੀ ਪਈ ਆ, ਮੇਰੇ ਬਾਰੇ ਵੀ ਸੋਚ। ਮੇਰਾ ਰੱਜੋ ਬਿਨਾਂ ਨਹੀਂ ਸਰਨਾ, ਮੈਂ ਰੱਜੋ ਨੂੰ ਇੱਕ ਪਲ ਨਾ ਖੋਲੇ ਹੁਣ ਦਵਾਂ। ਸਾਰਨਾ ਤਾਂ ਤੈਨੂੰ ਪੈਣਾ ਹੀ ਆ, ਜੇ ਤੂੰ ਨਹੀਂ ਛੱਡ ਕੇ ਜਾਏਗਾ ਨਾ ਮੈਂ ਆਪ ਹੀ ਚੱਕ ਕੇ ਲੈ ਜਾਊ। ਜੇ ਆਹ ਗੱਲ ਆ ਨਾ, ਫਿਰ ਜਿੰਨਾ ਚਿਰ ਮੇਰੇ ਸਾਹ 'ਚ ਸਾਹ ਚੱਲਦਾ ਰੱਜੋ ਇਸ ਘਰ 'ਚੋਂ ਨਹੀਂ ਜਾਂਦੀ। ਸਿਆਣੇ ਕਹਿੰਦੇ ਆ ਜੇ ਬਾਹਰ ਮੂੰਹ ਮਾਰਨਾ ਹੋਵੇ ਤਾਂ ਪਹਿਲਾਂ ਘਰੇ ਰਾਸ਼ਨ ਪੂਰਾ ਸਿੱਟੀਏ। ਜੁੰਮਾ ਜੁੰਮਾ 1.5 ਸਾਲ ਹੋਇਆ ਨਹੀਂ ਅਜੇ ਵਿਆਹ ਨੂੰ, ਹੁਣੇ ਛੜਾ ਮਾਰਨ ਲੱਗ ਪਿਆ। ਬਾਹਰ ਲੱਛਣ ਸ਼ਕਤੀ ਕਪੂਰ ਵਾਲੇ ਤੇ ਘਰੇ ਸਾਲੇ ਨੇ ਇੰਪ੍ਰੈਸ਼ਨ ਅਮਰਿੰਦਰ ਗਿੱਲ ਵਾਲਾ ਪਾਇਆ ਹੋਇਆ। ਚੱਲ ਜਿੰਦੀ ਏ।
ਇਹਦਾ ਜਿੰਦੀ ਨਾਲ ਕਿੱਥੇ ਸਰਨਾ, ਇਹ ਤਾਂ ਜਿੰਦਾ ਲਾਉਣਾ ਪੈਣਾ, ਨਹੀਂ ਤਾਂ ਟੱਬਰ ਰੁੜ ਜੂ। ਚੱਲ ਚੱਲੀਏ, ਗਰਮ ਖੂਨ ਤਰੀਕੇ ਨਾਲ ਹੀ ਸਮਝਾਉਣਾ ਪੈਣਾ। ਡੈਡੀ ਤੁਸੀਂ? ਰਾਜਵੀਰ। ਡੈਡੀ ਰਾਜਵੀਰ। ਹਾਂਜੀ ਡੈਡੀ ਰਾਜਵੀਰ। ਡੈਡੀ ਮੈਨੂੰ ਲੱਗਦਾ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ। ਕਹਿਣਾ ਤਾਂ ਮੈਂ ਬਹੁਤ ਕੁਛ ਚਾਹੁੰਦਾ, ਪਰ ਮੈਨੂੰ ਸਮਝ ਨਹੀਂ ਆ ਰਹੀ ਮੈਂ ਗੱਲ ਸ਼ੁਰੂ ਕਿਵੇਂ ਕਰਾਂ। ਜਿਵੇਂ ਕਰਦੇ ਹੀ ਹੁੰਦੇ ਹੋ, ਬਈ ਸਿਆਣੇ ਕਹਿੰਦੇ ਨੇ, ਇੱਦਾਂ ਕਰ ਲਓ। ਵੈਸੇ ਗੁੱਡ ਆਈਡੀਆ ਬੇਟੇ। ਸਿਆਣੇ ਕਹਿੰਦੇ ਆ ਕਿ ਰਿਸ਼ਤੇ ਸੇਬ ਦੀ ਤਰ੍ਹਾਂ ਹੁੰਦੇ ਆ, ਜੇ ਇੱਕ ਵਾਰ ਚੀਰੇ ਜਾਣ ਤਾਂ ਮੁੜ ਕੇ ਜੁੜਦੇ ਨਹੀਂ। ਪਰ ਆਪਾਂ ਚੀਰਨੇ ਕਿਉਂ ਆ, ਸਿੱਧਾ ਚੱਕ ਮਾਰੋ। ਇਹ ਹੁਣ ਤੂੰ ਚੱਕ ਨਹੀਂ ਚੱਕ ਮਾਰੀ ਆ। ਅੱਛਾ, ਮਤਲਬ ਮੇਰੀਆਂ ਗੱਲਾਂ ਚੱਕ ਨੇ ਤੇ ਤੁਹਾਡੀਆਂ ਧਾਰਨਾ ਪਰਪੱਕ ਨੇ। ਨਾਲੇ ਸਿਓ ਵਾਲੀ ਤਾਂ ਮੈਂ ਸੁਣੀ ਪਹਿਲੀ ਵਾਰੀ ਆ। ਸੁਣਨੀ ਵੀ ਕਿੱਥੋਂ ਸੀ, ਬਣਾਈ ਤਾਂ ਮੈਂ ਹੁਣੇ ਹੁਣੇ ਆ। ਫਿਰ ਤੁਸੀਂ ਮੁੱਦੇ ਤੇ ਆਓ। ਸੁਣ, ਮੁੱਦਾ ਇਹ ਆ ਕਿ ਤੂੰ ਕੀ ਸੋਚਦਾ ਕਿ ਤੁਸੀਂ ਜੋ ਮਰਜ਼ੀ ਕਰੀ ਚੱਲੋ ਮੈਨੂੰ ਪਤਾ ਨਹੀਂ ਲੱਗੂਗਾ। ਬਲਵੰਤ ਸਿੰਘ ਪੂਨੀਆ ਨੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ। ਉਹ ਜੰਨਾ ਭਾਵੇਂ ਘੱਟ ਚੜਿਆ ਪਰ ਚੜ੍ਹਦੀਆਂ ਬਹੁਤ ਦੇਖੀਆਂ ਨੇ। ਮੈਨੂੰ ਤਾਂ ਤੁਹਾਡੇ ਤੇ ਪਹਿਲੇ ਦਿਨ ਤੋਂ ਹੀ ਸ਼ੱਕ ਹੋ ਗਿਆ ਸੀ। ਇਹਦਾ ਮਤਲਬ ਡੈਡੀ ਨੂੰ ਮੈਨੂੰ ਦੀ ਸੱਚਾਈ ਬਾਰੇ ਪਤਾ ਲੱਗ ਗਿਆ, ਮਤਲਬ ਸਾਰਾ ਡਰਾਮਾ ਮਿੱਟੀ, ਮਰ ਗਏ ਰਾਜਵੀਰ। ਆਮ ਸੋਰੀ ਡੈਡੀ, ਪਰ ਮੈਂ ਤੁਹਾਤੋਂ ਕੁਛ ਲੁਕਾਉਣਾ ਨਹੀਂ ਸੀ ਚਾਹੁੰਦਾ। ਪਰ ਜੇ ਤੁਹਾਨੂੰ ਪਤਾ ਲੱਗ ਗਿਆ ਸੀ ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ? ਕਿਉਂ, ਬੋਲਣ ਨੂੰ ਮੈਂ ਕੋਠੇ ਚੜ੍ਹ ਕੇ ਡਾਉਂਡੀ ਪਿੱਟਦਾ? ਸੁਣੋ ਸੁਣੋ ਸੁਣੋ, ਮੇਰੇ ਕਪੂਤ ਦੀ ਕਰਤੂਤ ਸੁਣੋ। ਮੈਂ ਡਰ ਗਿਆ ਸੀ ਡੈਡੀ, ਪਰ ਮੈਂ ਤੁਹਾਤੋਂ ਕੁਛ ਲੁਕਾਉਣਾ ਨਹੀਂ ਸੀ ਚਾਹੁੰਦਾ। ਉਹ ਕਦੇ ਇਸ਼ਕ ਤੇ ਮੁਸ਼ਕ ਵੀ ਛੁਪਿਆ? ਪਰ ਡੈਡੀ ਮੈਂ ਜੋ ਵੀ ਕੀਤਾ ਤੁਹਾਡੀ ਖੁਸ਼ੀ ਲਈ ਕੀਤਾ। ਮੈਂ ਦੋ ਤਰ੍ਹਾਂ ਦੇ ਇਸ਼ਕ ਤਾਂ ਸੁਣੇ ਆ, ਇਸ਼ਕ ਹਕੀਕੀ, ਇਸ਼ਕ ਮਜ਼ਾਜੀ। ਇਹ ਤੀਜੀ ਤਰ੍ਹਾਂ ਦਾ ਕਿਹੜਾ ਇਸ਼ਕ ਆ ਉਹ ਜਿਹੜਾ ਕਰੇ ਤੂੰ ਤੇ ਖੁਸ਼ੀਆਂ ਮੈਨੂੰ ਚੜ੍ਹਨ? ਓਏ ਕਾਕਾ ਜੀ, ਇਹ ਸਿਰਫ ਤੇ ਸਿਰਫ ਤੂੰ ਆਪਣੀ ਝੂਠੀ ਖੁਸ਼ੀ ਦੀ ਕਤਰ ਕੀਤਾ ਜੋ ਕੀਤਾ। ਡੈਡੀ, ਤੁਹਾਡੀਆਂ ਤੇ ਮੇਰੀਆਂ ਖੁਸ਼ੀਆਂ ਕਿਤੇ ਵੰਡੀਆਂ? ਓਏ ਓਏ, ਸ਼ਰਮ ਕਰ, ਕਿਹੜੇ ਲੁੱਚੇ ਕੰਮ 'ਚ ਪਿਓ ਦੀ ਸਾਂਝ ਪਵਾ ਰਿਹਾ। ਲੁੱਚਾ ਕੰਮ? ਇੱਕ ਤਾਂ ਸਾਡੇ ਪਿਓ ਦੇ ਦਿਮਾਗ 'ਚੋਂ ਲੁੱਚ ਤਾਂ ਨਹੀਂ ਜਾਂਦੀ। ਛੱਡੋ ਡੈਡੀ, ਮਿੱਟੀ ਪਾਓ ਇਸ ਗੱਲ 'ਤੇ। ਇਹੀ ਤਾਂ ਮੈਂ ਕਹਿਣਾ, ਇਸ ਤੋਂ ਪਹਿਲਾਂ ਪੂਨੀਆ ਖਾਨਦਾਨ ਦੀ ਮਿੱਟੀ ਪੱਟੀ ਜਾਵੇ, ਬੰਦਾ ਬਣ ਜਾ। ਚੋਰੀ ਦੇ ਗੁੜ ਨਾਲੋਂ ਘਰ ਦੇ ਬੂਰੇ ਦੀ ਸ਼ੱਕਰ 100 ਦਰਜੇ ਬਿਹਤਰ ਹੁੰਦੀ ਹੈ। ਡੈਡੀ, ਮੈਨੂੰ ਫੀਲ ਹੋ ਰਿਹਾ ਕਿ ਤੁਸੀਂ ਕੋਈ ਹੋਰ ਟਰੈਕ ਫੜਿਆ ਹੋਇਆ ਤੇ ਮੈਂ ਕੋਈ ਹੋਰ। ਮੈਂ ਟਰੈਕ ਕਾਕਾ ਜੀ ਸਹੀ ਫੜਿਆ, ਪਰ ਜਿਹੜਾ ਟਰੈਕ ਤੂੰ ਫੜਨ ਨੂੰ ਫਿਰਦਾ ਨਾ, ਉਹ ਮੈਂ ਫੜ ਨਹੀਂ ਦੇਣਾ। ਮੈਂ ਸਮਝਿਆ ਨਹੀਂ। ਮੈਂ ਹੋਰ ਸੌਖੇ ਤਰੀਕੇ ਨਾਲ ਸਮਝਾਉਣਾ। ਜਿਹੜੇ ਰਾਹ ਤੇ ਚੱਲ ਕੇ ਤੂੰ ਰੱਜੋ ਨੂੰ ਫੜਨ ਨੂੰ ਫਿਰਦਾ ਨਾ ਬੇਟੇ, ਬਹੁਤ ਸਲਿਪਰੀ ਆ ਉਹ। ਰੱਜੋ? ਰੱਜੋ ਤੇਰੇ ਹੱਥ ਆਵੇ ਭਾਵੇਂ ਨਾ ਆਵੇ, ਪਰ ਤੂੰ ਆਪਣੇ ਹੱਥ ਪੈਰ ਜ਼ਰੂਰ ਤੋੜਾ ਲੈਣੇ। ਤੁਸੀਂ ਇਸ ਟਰੈਕ ਦੀ ਗੱਲ ਕਰਦੇ ਸੀ? ਅੱਛਾ, ਇਸ ਤੋਂ ਬਿਨਾਂ ਕੋਈ ਹੋਰ ਟਰੈਕ ਵੀ ਆ? ਡੈਡੀ, ਹੁਣ ਮੈਂ ਤੁਹਾਨੂੰ ਕਿਵੇਂ ਸਮਝਾਵਾਂ ਵੀ ਮੇਰੀ ਜ਼ਿੰਦਗੀ ਦੇ ਵਿੱਚ ਰੱਜੀ ਤਾਂ ਛੱਡੋ, ਕੋਈ ਭੁੱਖੀ ਵੀ ਹੈ ਨਹੀਂ ਸਿਵਾਏ ਹਰਮਨ ਤੋਂ। ਕਾਸ਼ ਇਹ ਗੱਲ ਸੱਚ ਹੁੰਦੀ। ਡੈਡੀ, ਮੈਂ ਹਿਸਾਬ ਲਾ ਲਿਆ ਵੀ ਤੁਹਾਨੂੰ ਜਸਟੀਫਿਕੇਸ਼ਨ ਦੇਣ ਦਾ ਨਾ ਕੋਈ ਫਾਇਦਾ ਨਹੀਂ ਹੈਗਾ। ਪੱਥਰ ਤੇ ਬੂੰਦ ਪਈ, ਜਿਹੇ ਜੀ ਨਾ ਪਈ। ਅੱਛਾ, ਤਾਂ ਪੁਨੀਆ ਸਾਹਿਬ ਦੇ ਮਨ 'ਚ ਮੈਨੂੰ ਲੈ ਕੇ ਇਹ ਗਲਤ ਫਹਿਮੀ ਚੱਲ ਰਹੀ ਆ। ਜੇ ਇਹਨਾਂ ਦੀ ਗਲਤ ਫਹਿਮੀ ਨੂੰ ਠੀਕ ਫਹਿਮੀ ਨਾ ਬਣਾਇਆ ਤਾਂ ਮੈਨੂੰ ਵੀ ਰੱਜੋ ਕਿਹਨੇ ਕਹਿਣਾ। ਹੁਣ ਦੇਖਿਓ ਇਹ ਸ਼ੱਕ ਕਿੱਥੇ ਤੱਕ ਜਾਂਦਾ।